मैनू सद्दा आउंदा है मदर डे वाले दिन का पिंड इसेवाल पहुँचण दा। सजणों मैं पिंड इसेवाल दे विच पहुँचदा, इसेवाल पिंड नू वेखदा। बाई रांझा कनेडा वालों सद्दा आउंदा है कि साडा पिंड बहुत कमाल वेखण वाला पिंड है, पंजाब दे सभ्याचार नू पेश करन वाला पिंड है, अपने शहीदां ते माण करन वाला पिंड है। जिथे अपने शहीदां ते माण करदा पिंड, उत्थे अपने बसिंदियां दा भी ध्यान रखदा है। बहुत सोहना नहर दे किनारे दे उत्ते पिंड बनिया होया, लुधियाणे जिले दा पिंड इसेवाल। चाहे गल इस पिंड दियां गलियां दी करिए, चाहे इस दे नहर दे किनारे दी करिए, चाहे इहदे विच चलदे विकास कारजां दी गल करिए, चाहे पिंड की एकत्रता की गल करिए, तां तुहानूं एक चीज़ बहुत कमाल मिल जूगी पिंड इसेवाल दे विच कि यह पिंड जिस काम नूं हाथ पाउंदा है उस काम दे विच कमाल करदा। तुसीं स्कूल दे विच जाओगे तां तुहानूं स्कूल की इमारत है जिहड़ी उह किसी भी प्राइवेट स्कूल नूं मात पाउंदी इमारत मिलेगी। इत्थे बच्चे चाह ना तकड़े माड़े सब घर के बच्चे बड़े चा न पढ़न आते माण करते, नवें भी तो पुराने स्टूडेंट भी अपने स्कूल ते माण करते। तो सब तो वध माण करता पिंड अपने पिंड के शहीदां ते, भाई सरूप सिंह सिखों ते भाई निर्मलजीत सिंह सिखों। निर्मलजीत सिंह सिखों पूरे भारत के पूरे एयरफोर्स के एको एक शहीद आ जिन्हों परमवीर चक्कर मिलया होया। सजणों तो पूरा एयरफोर्स उन्होंने इस गल माण करता है, तो पिंड भी बहुत बड़ा माण करता है। जे पिंड दे गल करिए आप पिंड दे विच बनिया हुई इमारतों की, पिंड दे विच बनिया धार्मिक इमारतों की, पिंड दे विच बनिया सांझियां इमारतों की, तो सारा पिंड उन्होंने सांझियां समझदा। दूसरी गल सजणों जो पिंड दियां पुरानियां इमारतां वह पिंड दे विच लोकां ने बड़िया संभाल के रखियां हुई। ये पिंड दे पुराने दरवाजे ये बड़िया नू अपने बचपन की याद दवाउंदे आ, ते बड़े परदेसियां नू पिंड वापस आउण दा सुनेहा दिंदे जापदे आ, क्योंकि इन्हां बरांडियां दे विच बड़े परदेसी खेडे होणगे, बैठे होणगे, बचपन माणिया होगा, जवानी चढ़दी रही होगी। मैं मदर डे की गल की सी, ते मदर डे ते पहुंचण दा सबब इउं बणिया कि साडा मेरा बहुत ही प्यारा दोस्त रांझा बाई कनेडा वाला, वो मदर डे ते अपनी माँ हरभजन कौर की याद दे विच इस पिंड दे विच रात नूं एक बहुत बड़ा प्रोग्राम करता, जिथे पूरे पिंड दियां औरतां बीबियां पहुँचदियां। ते मैनूं भी सद्दा सीगा कि मैं उस प्रोग्राम नूं जाके फलमावां सारे पिंड दा गेड़ा कढ़न तों बाद। फिर शाम होई ਤਾਂ ਪਹੁੰਚੇ ਉਸ ਸਟੇਜ ਦੇ ਸਾਹਮਣੇ ਜਿੱਥੇ ਹਰ ਤਰ੍ਹਾਂ ਦਾ ਕਲਾਕਾਰ ਪਹੁੰਚਿਆ ਸੀ, ਪਿੰਡ ਦੇ ਬੱਚੇ ਪਹੁੰਚੇ ਸੀ, ਬਹੁਤ ਚੰਗੀ ਯੂਨੀਵਰਸਿਟੀ ਲੈਵਲ ਦੇ ਕਲਾਕਾਰ ਪਹੁੰਚੇ ਸੀ ਜਿਨ੍ਹਾਂ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਬਹੁਤ ਕਮਾਲ ਗੱਲਾਂ ਸੀ ਮਾਵਾਂ ਬਾਰੇ, ਧੀਆਂ ਬਾਰੇ, ਭੈਣਾਂ ਬਾਰੇ। ਸੱਜਣੋ ਮਾਂ ਇੱਕ ਇਹੋ ਜਿਹਾ ਪੰਛੀ ਹੁੰਦੀ ਆ, औरत एक इहो जिहा पंछी हुंदी आ जिहदी पूरी जिंदगी आलणे पाउंदी दी लंघ जांदी आ। पहलां अपने बाप दा आलणा पाउंदी आ, फिर वह ब्याह हो जांदा अपने पति दे घर जांदी आ, फिर उत्थे आलणा पाउंदी आ, घर बणाउंदी आ, फिर वड्डी हुंदी आ, फिर पुत अड हो जांदे आ, फिर पुत्तां दे अड होण तों बाद फिर उहनूं उस पुत दे नाल रहिणा पै जांदा है जिहदूं घर नहीं आया हुंदा, फिर उस दे नाल पिछली उम्र दे जा विच जाके फिर घर बनाउंदी आ। इस तरह औरत दी जिंदगी नूं पेश करदे नाटक पेश कीते गए, बहुत कमाल दी स्टेज सी, बहुत कमाल दे स्टेज दे एक्टर सी। अगली बार नूं कोशिश करांगे इस प्रोग्राम नूं लाइव तुहानूं दिखाउण दी, क्योंकि इस बार थोड़ी कैमरियां दे विच साउंड उन्ना बेहतर नहीं आ सकिया कि तुहानू समझ आ सके, तां तुहाडे लई इह प्रोग्राम दियां
झलकें। हाँ एक गल है कि वो प्रोग्राम जिन्ना ने भी करवाया उस टीम दे नूं मिलदे आ, उन्हां नाल तुहाडी गलबात कराउंदे आ, किस तरह के लोग आ, आजो उन्हां नूं मिलदे आ। अपने नाल ना परिवार बैठा है बाई हुणां दा, मतलब बाई रांझा कनेडा, जिहड़े प्रोग्राम कराउंदे आ, बहुत बहुत प्यारी शख्सियत आ भी, जिहड़े बाहर वसदे जरूर आ पर उन्हां दा पिंड बारे सोचना जां पिंड बारे कुछ करना, बीबियां वास्ते करना, मातावां वास्ते करना, तां बहुत वड्डा उपराला। मैं जे छोटी छोटियां गल्लां दसां तां, चाहे वह किसी धी का विआह होवे, चाहे वह पिंड की सफाई की गल होवे, चाहे वह पिंड दीआं गलीआं की गल होवे, तां सारिआं नूं पहलां जे किसी बंदे दे दिल दे विच झीस जागदी है तां वह बाई रांझे दी हुंदी आ। उहनूं ऐं हुंदा वी पिंड दीआं बीबियां वास्ते, पिंड की सफाई वास्ते, पिंड के बच्चों वास्ते जां पिंड के स्कूल वास्ते आपां कुछ भी करिए। आपां पुछदे आं उहनां दा परिवार बैठा बाई हुणां दा, बाई मनी बैठा, भैन जी हुणी बैठे आ, हर बार प्रोग्राम देखते हैं किस तरह का प्रोग्राम होंगे, ये भी पुछते हैं। बई सत श्री अकाल। सत श्री अकाल। पहले तो बई मैनू बहुत चंगा लगे यार तुहाडे पिंड च आ के, बई मैनू पता लग्या भी तुसीं उह इंटरलॉक बई उन्होंने जो पिंड दे विच लगनी शुरू की तां कहिंदे भी भाई आ चक्को मेरे कोलों पैसे तो शुरू करो। हाँ जी। फिर उस तो बाद मैनू पता लग्या भी विआहां दा है ना भी बड़ा चंगा उपराला करदे आ। आ प्रोग्राम किन्ना चिर तो कराउंदे जिहड़ा मदर डे वाला? ये तकरीबन जी ये चौथा साल सीगा जी। हाँ जी, हरेक साल ਉਹਨਾਂ ਦੀ ਮਦਰ ਡੇ ਤੋਂ ਬਾਅਦ ਹਰੇਕ ਸਾਲ। ਇਹ ਆਈਡੀਆ ਕਿਹਦਾ ਸੀਗਾ ਵੀ ਐ ਮਦਰ ਡੇ ਤੇ ਬੀਬੀਆਂ ਪਹਿਣ ਨੂੰ ਇਕੱਠਾ ਕਰੋ? ਸਾਡੇ ਚਾਚਾ ਰਾਂਝਾ ਚਾਚਾ ਜੀ ਉਹਨਾਂ ਦਾ ਆਈਡੀਆ ਸੀਗਾ ਵੀ ਪਿੰਡ ਦੇ ਵਿੱਚ ਕੋਈ ਲੇਡੀਜ਼ ਵਾਸਤੇ ਜਾਂ ਕੁਛ ਕੁਛ ਇਦਾਂ ਦਾ ਕਰੀਏ ਜਿਹੜਾ ਬੰਦਾ ਜਿੱਤੇ ਬੀਬੀਆਂ ਇਕੱਠੀਆਂ ਹੋ ਜਾਣਾ ਉਹਦੀ ਤਕਲੀਫ ਕਹਿ ਲੈਣ। ਹਾਂਜੀ, ਹੁਣ ਜਿਵੇਂ ਮਦਰ ਡੇ ਦਾ ਪ੍ਰੋਗਰਾਮ ਆ ਇਹ ਵੀ ਲਵਾਉਂਦੇ ਆ, ਜਿਵੇਂ ਤੀਆਂ ਦਾ ਫੰਕਸ਼ਨ ਹੁੰਦਾ ਉਹ ਵੀ ਕਰਵਾਉਂਦੇ ਨੇ ਜੀ। ਹਰੇਕ ਸਾਲ ਹੀ ਹੁੰਦਾ ਜੀ। ਹਾਂ ਵੀ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਦਿਲ ਦੇ ਵਿੱਚ ਇਹ ਤਕਲੀਫ ਆ ਵੀ ਕਿਤੇ ਵੀ ਬੀਬੀਆਂ ਇਕੱਠੀਆਂ ਹੋਣ ਨਾਲੋਂ ਰਹਿ ਜਾਂਦੀਆਂ, ਬੰਦੇ ਬਥੇਰੇ ਥਾਵਾਂ ਤੇ ਇਕੱਠੇ ਹੋ ਜਾਂਦੇ ਹਨ। ਹਾਂ, ਉਹ ਤਾਂ ਵੱਡੇ ਕਾਲਾ ਚਾਚਾ ਜੀ ਉਹਨਾਂ ਦਾ ਵੀ ਤੇ ਇਸ ਵਿੱਚ ਸਹਿਯੋਗ ਬਹੁਤ ਦਿੰਦੇ ਨੇ। ਇੱਕ ਬੁੱਟੀ ਚਾਚਾ ਜੀ ਸਾਡੇ ਜੀ, ਤਿੰਨੇ ਪੂਰਾ ਸਹਿਯੋਗ ਦਿੰਦੇ ਜੀ। ਭੈਣੇ ਭੈਣੇ ਤੁਸੀਂ ਤਾਂ ਪ੍ਰੋਗਰਾਮ ਦੇਖਦੇ ਹੋਵੋਗੇ, ਕਿਵੇਂ ਕਿਵੇਂ ਹੁੰਦਾ ਪ੍ਰੋਗਰਾਮ ਵੀ ਇੱਕ, ਤੁਹਾਨੂੰ ਲੱਗਦਾ ਵੀ ਪਿੰਡ ਦੀਆਂ ਜਿਹੜੀਆਂ ਔਰਤਾਂ ਵੇਖਦੀਆਂ ਉਹਨਾਂ ਨੂੰ ਕੋਈ ਮਿਲਦਾ? ਹਾਂ ਬਈ ਪਾਵਰ ਮਿਲਦੀ, ਤਾਕਤ ਮਿਲਦੀ ਹੈ, ਮਿਲਦੀ ਆ ਜੀ। ਅੱਜ ਕੱਲ ਤੇ ਬੱਚਿਆਂ ਨੂੰ ਨਹੀਂ ਪਤਾ ਲੱਗਦਾ ਵੀ ਮਾਂ ਕੀ ਚੀਜ਼ ਆ, ਮੋਬਾਈਲਾਂ ਤੇ ਬਹੁਤ ਬੀਜੀ ਨੇ ਬੱਚੇ ਜੀ, ਤੇ ਇਹਦੇ ਨਾਲ ਇੰਨਾ ਕੁ ਬੱਚੇ ਨੂੰ ਪਤਾ ਲੱਗਦਾ ਵੀ ਹਾਂ ਮਾਂ ਦਾ ਵੀ ਦਿਲ ਹੈਗਾ, ਕੋਈ ਮਾਂ ਨੂੰ ਵੀ ਕੁਝ ਸਮਝਣਾ ਚਾਹੀਦਾ। ਹਾਂਜੀ, ਬਹੁਤ ਵਧੀਆ ਉਪਰਾਲਾ ਉਹਨਾਂ ਦਾ ਜਿਹੜਾ ਇਹ ਕਰਾਉਂਦੇ ਨੇ। ਹਾਂ ਵੀ ਨਹੀਂ ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਵੀ ਔਰਤ ਤਾਂ ਕਹਿੰਦੇ ਉਹ 5-6 ਵਰਗੀ ਹੁੰਦੀ ਆ, ਜਿਹੜੀ ਪਹਿਲਾਂ ਆਪਦੇ ਪਿਓ ਦਾ ਘਰ ਪਾਉਂਦੀ ਆ, ਫਿਰ ਆਪਦੇ ਘਰ ਵਾਲੇ ਦਾ ਘਰ ਪਾਉਂਦੀ ਆ, ਫਿਰ ਧੀ ਪੁੱਤ ਅੱਡ ਹੋ ਜਾਂਦੇ ਆ, ਫਿਰ ਜਿਹਦਾ ਘਰ ਜਿਹਨੂੰ ਮਾੜਾ ਮਿਲਦਾ ਫਿਰ ਉਹਦੇ ਨਾਲ ਹੋ ਜਾਂਦੀ ਆ, ਫਿਰ ਉਹਦਾ ਪਾਉਣ ਲੱਗ ਜਾਂਦੀ ਆ ਵੀ ਸਾਰੀ ਜ਼ਿੰਦਗੀ ਉਹਦੀ ਤਾਂ ਆਲਣੇ ਪਾਉਂਦੀ ਨਿਕਲ ਜਾਂਦੇ ਹਨਾ ਬਈ। ਇਹ ਇੱਕ ਵੱਡਾ ਉਪਰਾਲਾ ਵੀ ਜਿੱਥੇ ਮਾਵਾਂ ਆਪਦਾ ਦੁੱਖ ਕਹਿ ਲੈਂਦੇ ਹਨਾ ਵੀ ਉਹ ਸਾਰੀਆਂ ਇਕੱਠੀਆਂ ਹੋ ਜਾਂਦੀਆਂ। ਗਿਣਤੀ ਬਹੁਤ ਹੋ ਜਾਂਦੀ ਉੱਥੇ ਤਾਂ ਬੀਬੀਆਂ ਦੀ, ਕੱਲ ਬੈਠਣ ਨੂੰ ਜਗ੍ਹਾ ਹੀ ਨਹੀਂ, ਜਗ੍ਹਾ ਹੈ ਨਹੀਂ ਸੀ। ਹਾਂਜੀ, ਅਸੀਂ ਤਾਂ ਕਹਿੰਦੇ ਜਿਹੜੇ ਨਹੀਂ ਆਏ ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਸਾਡੇ ਕੋਲ ਕੁਰਸੀਆਂ ਹੈ ਨਹੀਂ ਸੀ, ਨਹੀਂ ਆਏ ਤਾਂ ਚੰਗੀ ਗੱਲ ਹੈ, ਜਿਹੜੇ ਆ ਗਏ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਗਲੀ ਵਾਰ ਨੂੰ ਪ੍ਰਬੰਧ ਵੱਡਾ ਕਰਨਾ? ਹਾਂਜੀ, ਵੱਡਾ ਕਰਨਾ ਪੈਣਾ, ਵਧਦੀਆ ਹੀ ਆ। ਚੌਥਾ ਸਾਲ ਸੀਗਾ, ਪਹਿਲੇ ਸਾਲ ਨਾਲ ਦੂਜੇ ਸਾਲ ਕਾਫੀ ਸੀ, ਤੀਸਰੇ ਸਾਲ ਕਾਫੀ ਸੀ, ਐਤਕੀ ਤਾਂ ਬਹੁਤ ਜ਼ਿਆਦਾ ਹੀ ਸੀਗਾ ਨਾ। ਸਾਰੀ ਬਾਈ ਤੁਹਾਡੀ ਟੀਮ ਦਾ ਵੀ ਇਸ ਗੱਲੋਂ ਧੰਨਵਾਦ ਬਣਦਾ ਬਈ ਜਿਵੇਂ ਹੁਣ ਪਿੰਡ ਦਾ ਵਿਸ਼ਵਾਸ ਜਿੱਤਣਾ ਵੀ ਬੀਬੀਆਂ ਨੂੰ ਰਾਤ ਨੂੰ ਕੌਣ ਭੇਜਦਾ ਕਿਸੇ ਦੇ ਸੱਦੇ ਤੇ? ਅਕਸਰ ਉੱਥੇ ਪ੍ਰਬੰਧਕ ਤਾਂ ਬੰਦੇ ਹੀ ਹੁੰਦੇ ਆ, ਤਾਂ ਜੇ ਤੁਹਾਡੇ ਚ ਕੋਈ ਉਸ ਤਰ੍ਹਾਂ ਦਾ ਬੰਦਾ ਹੁੰਦਾ ਤਾਂ ਕੋਈ ਨੀ ਕਹਿੰਦਾ ਅਗਲਾ ਨਾ ਨਹੀਂ ਨਹੀਂ ਜਾਣਾ ਨੀਗਾ ਹਨਾ। ਤਾਂ ਇਹ ਚ ਤੁਹਾਡੀ ਟੀਮ ਦਾ ਵੀ ਇੱਕ ਬਹੁਤ ਚੰਗਾ ਕਰੈਕਟਰ ਆ, ਕਿਰਦਾਰ ਆ ਤੁਹਾਡਾ ਹਨਾ, ਕਿ ਤੁਸੀਂ ਪੂਰੇ ਪਿੰਡ ਦੀਆਂ ਬੀਬੀਆਂ ਤੁਹਾਡੇ ਤੇ ਵਿਸ਼ਵਾਸ ਕਰਦੇ ਆ, ਬਹੁਤ ਵੱਡੀ ਗੱਲ ਹੈ। ਤੇ ਬਾਈ ਤੁਹਾਡੇ ਪਿੰਡ 'ਚ ਇੱਕ ਹਿਸਟਰੀ ਯਾਰ ਹੋਰ ਆ, ਮੈਨੂੰ ਪਤਾ ਲੱਗੀ ਸੀ ਵੀ ਉਹ ਜਿਹੜੇ ਸ਼ਹੀਦ ਆ ਉਹਨਾਂ ਬਾਰੇ ਮਾੜਾ ਜਿਹਾ ਦੱਸੋਗੇ ਮੈਨੂੰ ਕਿਵੇਂ ਹੋਇਆ ਸੀਗਾ? ਹਾਂਜੀ, ਉਹ ਆਪਣੇ 1971 ਦੀ ਜੰਗ ਦੇ ਵਿੱਚ ਹੋਏ ਸੀ, ਪਰਮਵੀਰ ਚੱਕਰ ਵਿਜੇਤਾ ਨੇ ਉਹ ਜੀ, ਆਪਣੇ ਇੱਕੋ ਇੱਕੋ ਹੀ ਹੋਏ ਨੇ ਆਪਣੇ ਹਵਾਈ ਸੈਨਾ ਦੇ ਵਿੱਚ ਜੀ। ਹਾਂਜੀ, ਇੱਕੋ ਇੱਕ ਬੰਦਾ ਹੈ ਜਿਹੜਾ ਹਵਾਈ ਸੈਨਾ ਦੇ ਵਿੱਚੋਂ ਪਰਮਵੀਰ ਚੱਕਰ ਵਿਜੇਤਾ। ਹਾਂਜੀ, ਵੀਰ ਚੱਕਰ ਵਿਜੇਤਾ। ਹਾਂਜੀ ਹਾਂਜੀ, ਇੱਕੋ ਇੱਕ ਹੀ ਬੰਦਾ ਨਰਮਲਜੀਤ ਸਿੰਘ ਸਿੱਖ। ਨਰਮਲਜੀਤ ਸਿੰਘ ਸਿੱਖ। ਹਾਂਜੀ ਹਾਂਜੀ ਹਾਂਜੀ, ਇਹ ਕਦੋਂ ਕਦੋਂ ਹੋਏ ਸੀ ਪਹਿਲਾਂ ਪਤਾ ਹੈ ਕੋਈ ਜੰਗ ਦਾ, ਕਿਹੜੀ ਜੰਗ 'ਚ ਹੋਇਆ ਜਾਂ ਕੀ ਘਟਨਾ? 1971 ਦੀ ਹੋਈ ਸੀਗੀ ਜਿਹੜੀ ਜੀ, 1971 ਦੇ। ਹਾਂਜੀ ਹਾਂ ਭਣੇ, ਪਾਕਿਸਤਾਨ ਤੇ ਇੰਡੀਆ ਦੀ ਜਿਹੜੀ, ਅੱਛਾ ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਜੰਗ ਹੋਈ ਆ ਉਹਦੇ ਵਿੱਚ ਉਹ ਸ਼ਹੀਦ ਹੁੰਦੇ ਆ। ਹਾਂਜੀ ਹਾਂਜੀ, ਉਹਦੇ 'ਚ ਤੇ ਉਹਨਾਂ ਦੀ ਕੁਰਬਾਨੀ ਇੰਨੀ ਵੱਡੀ ਆ ਕਿ ਉਹ 에ਅਰਫੋਰਸ ਦੇ ਇਕੱਲੇ ਆ। ਹਾਂਜੀ, ਇਕੱਲੇ ਨੇ ਸਾਰੇ। ਤੇ ਉਹ ਮਤਲਬ ਇਹ ਪਿੰਡ ਮੈਨੂੰ ਐਂ ਲੱਗਦਾ ਵੀ ਛੋਟਾ ਹੀ ਆ ਏਰੀਆ ਤਾਂ। ਹਾਂ, ਤਕਰੀਬਨ ਜ਼ਿਆਦਾ ਨਹੀਂ ਹੈਗੇ, 1500-1600 ਵੋਟ ਆ ਜੀ ਸਾਡੇ ਪਿੰਡ ਦੀ, 1500-1600 ਵੋਟ ਆ। ਪਰ ਤਕਰੀਬਨ ਮੇਰੇ ਹਿਸਾਬ ਨਾਲ ਵੀ ਕੱਲ੍ਹ ਮੈਂ ਦੇਖਿਆ ਵੀ ਹਰ ਘਰ ਦੀ ਇੱਕ ਇੱਕ ਬੀਬੀ ਤਾਂ ਜ਼ਰੂਰ ਹੀ ਆਈ ਸੀ। ਹਾਂਜੀ ਹਾਂਜੀ,
ਸ਼ਹਿਰ ਦੇ ਲੈਵਲ ਤੇ ਜ਼ਿਲ੍ਹੇ ਦੇ ਲੈਵਲ ਤੇ ਕਰੀ ਅੱਗੇ ਕਿਸੇ ਇੱਜ਼ਤਦਾਰ ਬੰਦੇ ਦੇ ਸਾਦੇ ਤੇ ਇਕੱਠ ਹੁੰਦੇ ਹੁੰਦੇ ਚੰਗੇ ਲੋਕ ਰਹਿੰਦੇ ਆ ਪਿੰਡ ਚ ਲੈ ਵੀ ਤੁਹਾਡੀ ਟੀਮ ਨੂੰ ਬਾਈ ਬਹੁਤ ਮੁਬਾਰਕਾਂ ਇਸ ਗੱਲ ਦੀਆਂ ਕਿ ਤੁਸੀਂ ਨਹੀਂ ਨਹੀਂ ਜਿਉਂਦੇ ਰਹੋ ਪਰ ਤੁਹਾਡੀ ਟੀਮ ਨੂੰ ਇਸ ਗੱਲ ਦੀ ਬਹੁਤ ਮੁਬਾਰਕਬਾਦ ਹੈ ਤੁਹਾਡੇ ਮੇਰੇ ਹਿਸਾਬ ਨਾਲ ਅਗਵਾਈ ਤਾਂ ਬਾਈ ਰਾਂਝਾ ਬਾਈ ਕਰਦੇ ਆ ਟੀਮ ਦੀ ਪਰ ਇਕੱਲਾ ਬੰਦਾ ਅਗਵਾਈ ਕਰਨ ਵਾਲਾ ਵੀ ਕੀ ਕਰੂ ਜੇ ਮਗਰ ਸਾਂਭਣ ਵਾਲਾ ਹੀ ਨੂੰ ਕੁਛ ਅਸੀਂ ਹੈਗੇ ਚਾਰ ਪੰਜ ਹੈਗੇ ਮੇਰੇ ਨਾਲ ਭਤੀਜਾ ਮੇਰਾ ਪ੍ਰਦੀਪ ਸਿੱਖ ਹੋਣ ਹਾਂਜੀ ਬਾਕੀ ਸਾਡੇ ਨਾਲ ਜੇਪੀ ਸਾਡੇ ਗ੍ਰੇ ਹੋਏ ਸਾਥ ਬਹੁਤ ਦੇ ਦਿੰਦੇ ਆ ਜੀ ਹਾਂਜੀ ਕੱਲ ਵੀ ਬਾਈ ਹੁਣਾਂ ਦਾ ਸਟੇਜ ਟੂਈ ਦਾ ਸਾਰਾ ਪ੍ਰਬੰਧ ਬਾਈ ਹਾਂਜੀ ਸਾਂਭਿਆ ਬਸ ਹੈ ਨਾ ਹਾਂਜੀ ਤੇ ਬਹੁਤ ਵੱਡੀ ਗੱਲ ਹੁੰਦੀ ਹੈ ਫਿਕਰ ਨੂੰ ਸਾਂਭਣਾ ਤੇ ਬਾਈ ਬਹੁਤ ਚੰਗਾ ਲੱਗਿਆ ਤਾਂ ਹੁੰਦੀ ਹੈ ਰਾਤ ਸਾਨੂੰ ਐ ਸੀ ਵੀ ਇਕੱਠ ਜ਼ਿਆਦਾ ਹੋ ਗਿਆ ਕਿਤੇ ਸਾਡੇ ਕੋਈ ਪ੍ਰਸ਼ਾਦੇ ਬੰਨਿਓ ਨਾ ਕੋਈ ਕਮੀ ਪੇਚੀ ਆ ਜਾਵੇ ਟੈਨਸ਼ਨ ਤਾਂ ਆਪ ਨੂੰ ਹੁੰਦੀ ਹੋਈ ਆ ਨਾ ਪਰ ਨਹੀਂ ਬਹੁਤ ਵਧੀਆ ਪਰਮਾਤਮਾ ਨੇ ਸਾਰਾ ਕੁਛ ਵਾਧੂ ਸੀਗਾ ਪਹਿਲੇ ਸਾਲ ਵੀ ਬਹੁਤ ਵਧੀਆ ਹੋਇਆ ਦੂਸਰੇ ਵੀ ਤੀਸਰੇ ਹੁਣ ਤਾਂ ਸਾਨੂੰ ਹੈ ਹੀ ਨਹੀਂ ਸੀ ਵੀ ਨਹੀਂ ਕੋਈ ਆਊਗਾ ਸਾਨੂੰ ਐ ਸੀ ਵੀ ਜ਼ਿਆਦਾ ਆਉਣਗੇ ਤੇ ਬੈਠਣ ਦਾ ਵੀ ਹੋਣਾ ਚਾਹੀਦਾ ਜਗ੍ਹਾ ਸਾਡੇ ਕੋਲ ਘਟਦੀ ਸੀ ਤੁਸੀਂ ਦੇਖਿਆ ਜਾਣਾ ਕੱਲ ਅਸੀਂ ਇਸ ਤੋਂ ਬਾਅਦ ਅਗਲੇ ਸਾਲ ਵੱਡਾ ਪ੍ਰਬੰਧ ਕਰਾਂਗੇ ਸ਼ੁਕਰ ਆ ਮਾਲਕ ਦਾ ਬਹੁਤ ਚੰਗੀ ਗੱਲ ਬਾਈ ਬਹੁਤ ਚੰਗੀ ਗੱਲ ਬਹੁਤ ਚੰਗਾ ਲੱਗਿਆ ਇਸ ਨਾਲ ਰਲ ਮਿਲ ਕੇ ਮਾਵਾਂ ਸਾਨੂੰ ਦੁਆਵਾਂ ਵੀ ਦਿੰਦੀਆਂ ਜੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੋਇਆ ਪਿੰਡ ਦੇ ਵਿੱਚ ਉਸ ਆਪਣੇ ਆਲੇ ਦੁਆਲੇ ਕਿਸੇ ਪਿੰਡ ਦੇ ਵਿੱਚ ਹੈ ਨਹੀਂ ਗਾ ਜੀ ਇੱਦਾਂ ਦਾ ਕਰਾਉਂਦੇ ਨਹੀਂ ਕੋਈ ਨਹੀਂ ਮੈਂ ਤਾਂ ਸਾਰੇ ਪੰਜਾਬ 'ਚ ਨਹੀਂ ਦੇਖਿਆ ਯਾਰ ਕਦੇ ਬਹੁਤ ਘੱਟ ਮੈਂ ਤੁਰਿਆ ਫਿਰਦਾ ਸਾਰੇ ਪਿੰਡਾਂ 'ਚ ਮੈਂ ਤਾਂ ਕਦੇ ਸੁਣਿਆ ਬਹੁਤ ਆ ਸਾਡੇ ਚਾਚੇ ਦਾ ਰਾਂਝੇ ਚਾਚੇ ਦਾ ਉਹਦਾ ਪਿਆਰ ਬਹੁਤ ਆ ਪਿੰਡ ਦੇ ਨਾਲ ਉਹ ਹਰ ਇੱਕ ਚੀਜ਼ ਦੇ ਮੂਹਰੇ ਲੱਗਦਾ ਮੈਂ ਤਾਂ ਮੇਰਾ ਨਿੱਜੀ ਤੌਰ ਤੇ ਤਜਰਬਾ ਮੈਨੂੰ ਤਾਂ ਸੱਦਾ ਹੀ ਪਹਿਲਾਂ ਸੀਗਾ ਹਾਂਜੀ ਮੈਂ ਤਾਂ ਆਪ ਹੈਰਾਨ ਸੀਗਾ ਕਿ ਮੈਂ ਕਿਵੇਂ ਇਹਨੂੰ ਫਲਮਾਉਂਗਾ ਮੈਂ ਕਿਵੇਂ ਕਰੂੰਗਾ ਹੈ ਨਾ ਹੌਲੀ ਹੌਲੀ ਚਲੋ ਮੈਨੂੰ ਆ ਕੇ ਪਤਾ ਲੱਗਿਆ ਵੀ ਆਪਾਂ ਐਂ ਕਰਨਾ ਐਂ ਕਰਨਾ ਐਂ ਕਰਨਾ ਤੇ ਬਹੁਤ ਵੱਡਾ ਪ੍ਰਬੰਧ ਸੀ ਮੇਰੇ ਪਿਆਰ ਬਹੁਤ ਜ਼ਿਆਦਾ ਸੀ ਪਿੰਡ ਨਾਲ ਉਸ ਮੰਮੀ ਬੱਚਿਆਂ ਦਾ ਜੀ ਹਾਂਜੀ ਜਿਹੋ ਜਿਹਾ ਮਾਂ ਨੂੰ ਸ਼ਿਕਸ਼ਾ ਦੇਣੀ ਹੁੰਦੀ ਹੈ ਬੱਚੇ ਨੂੰ ਵੇਖਣਾ ਤਾਂ ਉਹ ਸਾਰੇ ਉਵੇਂ ਹੀ ਕਰਦੇ ਨੇ ਸਾਰੇ ਪਿਆਰ ਬਿਲਕੁਲ ਬਿਲਕੁਲ ਬਹੁਤ ਚੰਗਾ ਲੱਗਿਆ ਬਾਈ ਧੰਨਵਾਦ ਚਲੋ ਜਿਉਂਦੇ ਰਹੋ ਮਿਲਦੇ ਰਹਾਂਗੇ ਬਹੁਤ ਆਨੰਦ ਆਇਆ ਸੁਣਿਓ ਮੈਂ ਇੱਕ ਦਰਸ਼ਕਾਂ ਨੂੰ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਕੋਈ ਬਿਰਲਾ ਹੁੰਦਾ ਯਾਰ ਜਿਹੜਾ ਇਸ ਤਰ੍ਹਾਂ ਦੇ ਉਪਰਾਲੇ ਕਰਦਾ ਕੋਈ ਆਪਣੀ ਮਾਂ ਲਈ ਵੀ ਪਹਿਲੀ ਤਾਂ ਗੱਲ ਇਹੀ ਬਹੁਤ ਵੱਡੀ ਗੱਲ ਹੁੰਦੀ ਹੈ ਕੋਈ ਆਪਣੀ ਮਾਂ ਲਈ ਕਰੇ ਅਤੇ ਜੇ ਮਾਵਾਂ ਲਈ ਕਰੇ ਤਾਂ ਫਿਰ ਉਹ ਬਹੁਤ ਵੱਡੀ ਗੱਲ ਆ ਆਪਾਂ ਤਾਂ ਉਸੇ ਪੁੱਤ ਨੂੰ ਹੀ ਬਹੁਤ ਵੱਡਾ ਗਿਣ ਲੈਂਦੇ ਹਾਂ ਜਿਹੜਾ ਆਪਣੀ ਮਾਂ ਲਈ ਕਰਦਾ ਹੋਵੇ ਹੈ ਨਾ ਅਤੇ ਜਿਹੜਾ ਮਾਵਾਂ ਲਈ ਕਰਦਾ ਹੋਵੇ ਫਿਰ ਉਹ ਉਹਦਾ ਰੁਤਬਾ ਉਹ ਲੋਕਾਂ ਦਾ ਰੁਤਬਾ ਕਿੱਡਾ ਹੋਣਾ ਚਾਹੀਦਾ ਹੈ ਨਾ ਜਾਂ ਕਿੱਡਾ ਹੁੰਦਾ ਅਤੇ ਉਹ ਆਪਣੀਆਂ ਮੇਰੇ ਹਿਸਾਬ ਨਾਲ ਆਪਣੇ ਸਮਾਜ ਦੇ ਵਿੱਚ ਉਸ ਤਰ੍ਹਾਂ ਦਾ ਕੋਈ ਪੈਮਾਨਾ ਨਹੀਂ ਬਣਿਆ ਹੋਣਾ ਜਿਹੜਾ ਇਸ ਚੀਜ਼ ਨੂੰ ਤੋਲ ਸਕਦਾ ਹੋਵੇ ਪਰ ਹਾਂ ਉਮੀਦ ਕਰਦੇ ਹਾਂ ਕਿ ਹੋਰ ਸੱਜਣ ਵੀ ਹੋਣਗੇ ਜਿਹੜੇ ਇਸ ਤਰ੍ਹਾਂ ਦਾ ਦੇਖ ਕੇ ਉਪਰਾਲਾ ਕਰਨਗੇ ਕਰਨਾ ਵੀ ਚਾਹੀਦਾ ਅਤੇ ਬਹੁਤ ਸਾਰੇ ਸੱਜਣ ਇਹੋ ਜਿਹੇ ਹੋਣਗੇ ਇਸ 'ਚ ਇਸ ਨੂੰ ਸਲਾਹਣਗੇ ਇਸ ਟੀਮ ਨੂੰ ਹੌਸਲਾ ਦੇਣਗੇ ਉਹਨਾਂ ਦਾ ਤਾਂ ਅਸੀਂ ਅਗਾਊਂ ਧੰਨਵਾਦ ਕਰਦੇ ਹਾਂ ਜਿਉਂਦੇ ਰਹੋ ਪਿੰਡ ਈਸੇਵਾਲ ਦੇ ਵਿੱਚ ਮੈਂ ਪੁੱਜਾਂ ਇਸ ਪਿੰਡ ਈਸੇਵਾਲ ਦੇ ਵਿੱਚ ਨਾ ਮਾਤਾ ਹਰਭਜਨ ਕੌਰ ਦੇ ਯਾਦ ਦੇ ਵਿੱਚ ਮਦਰ ਡੇ ਮਨਾਇਆ ਜਾਂਦਾ ਇਸ ਮਦਰ ਡੇ ਪਿਛਲੇ ਸਾਲਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਨਾਇਆ ਜਾਂਦਾ ਹੋਊਗਾ ਇਸ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਇੱਥੇ ਬੀਬੀਆਂ ਦੀ ਇਕੱਤਰਤਾ ਇਸ ਗੱਲ ਦਾ ਸਬੂਤ ਹੈ ਕਿ ਇੱਥੇ ਭਾਈ ਉਹ ਲੋਕ ਵਾਕਈ ਮਾਵਾਂ ਦੀ ਇੱਜ਼ਤ ਕਰਨ ਵਾਲੇ ਲੋਕ ਇਹ ਪ੍ਰੋਗਰਾਮ ਨੂੰ ਮਨਾ ਰਹੇ ਆ ਬੀਬੀਆਂ ਦੀ ਇੱਜ਼ਤ ਕਰਨ ਵਾਲੇ ਲੋਕ ਹੀ ਮਨਾ ਰਹੇ ਆ ਜਿਹੜਾ ਇੰਨੇ ਅੱਜ ਹਨੇਰਾ ਹੋ ਚੁੱਕਿਆ ਤਕਰੀਬਨ ਮੇਰੇ ਹਿਸਾਬ ਨਾਲ ਜੇ ਟਾਈਮ ਮੈਂ ਕਹਾਂ ਤਾਂ ਰਾਤ ਦੇ 8 ਵੱਜ ਗਿਆ ਅਤੇ 8 ਵਜੇ ਐਡੀ ਵੱਡੀ ਇਕੱਤਰਤਾ ਆਪਾਂ ਬੀਬੀਆਂ ਤੋਂ ਥੋੜ੍ਹੇ ਰਿਵਿਊ ਲੈਂਦੇ ਹਾਂ ਪੁੱਛਦੇ ਹਾਂ ਵੀ ਇਹ ਪ੍ਰੋਗਰਾਮ ਪਿਛਲੇ ਸਾਲ ਕਿਹੋ ਜਿਹਾ ਹੁੰਦਾ ਫਿਰ ਉਸ ਤੋਂ ਅਗਲਾ ਪ੍ਰੋਗਰਾਮ ਤੁਹਾਨੂੰ ਸਾਰਾ ਦਿਖਾਵਾਂਗੇ ਬੀਬੀ ਦੱਸੋਗੇ ਬੀਬੀ ਜੀ ਪ੍ਰੋਗਰਾਮ ਪਿਛਲੇ ਸਾਲ ਦੇਖਣ ਆਏ ਸੀ ਤੁਸੀਂ ਕਿਵੇਂ ਲੱਗਦਾ ਹੈ ਬਹੁਤ ਅੱਛਾ ਲੱਗਿਆ ਜੀ ਮਾਤਾ ਜੀ ਬਹੁਤ ਅੱਛੇ ਸੀਗੇ ਅੱਛਾ ਬੀਬੀ ਜੀ ਬਹੁਤ ਚੰਗੇ ਸੀ ਬਹੁਤ ਅੱਛੇ ਸੀ ਜੀ ਹਰ ਇੱਕ ਦਾ ਭਲਾ ਕਰਨ ਵਾਲੇ ਸੀਗੇ ਜੀ ਬਹੁਤ ਅੱਛੇ ਸਵਾਦ ਦੇ ਵਿੱਚ
ਮਾਤਾ ਜੀ ਸੀ ਹਰ ਇੱਕ ਨੂੰ ਅੱਛੇ ਮਤ ਦਿੰਦੇ ਸੀ ਹਰ ਇੱਕ ਨੂੰ ਗੰਦਾ ਸ਼ਬਦ ਨਹੀਂ ਸੀ ਬੋਲਦੇ ਠੀਕ ਹੈ ਬੀਬੀ ਜੀ ਹੋਰ ਕੋਈ ਤੁਸੀਂ ਆਉਂਦੇ ਹੋ ਪਿਛਲੇ ਸਾਲ बीबिया जेडिया पिछले साल आना तो पुछद बीबी बीबी परे मूह कर ला बीबी नूं मैनू ना पुछ ले हां ਬੀਬੀ ਤੁਸੀਂ ਦੱਸੋ ਕਿ ਪਿਛਲੇ ਸਾਲ ਆਏ ਸੀ ਹਾਂਜੀ ਆਏ ਸੀ ਸੀ ਬਹੁਤ ਵਧੀਆ ਲੱਗਿਆ ਪ੍ਰੋਗਰਾਮ ਵਧੀਆ ਪ੍ਰੋਗਰਾਮ ਸੀਗਾ ਹਾਂਜੀ ਵਧੀਆ ਲੱਗਿਆ ਕੀ ਕਰਦੇ ਕੀ ਐ ਦੁਬੰਗ ਕੀ ਹੋਊਗਾ ਮੈਨੂੰ ਤਾਂ ਪਤਾ ਨਹੀਂ ਕੀ ਉਹ ਕਰਨਗੇ ਉਹ ਤਾਂ ਫਿਰ ਇਹਨਾਂ ਨੂੰ ਪਤਾ ਹੋਊ ਕੀ ਕਰਨਾ ਨਾਟਕ ਨੂਟਕ ਦਿਖਾਉਂਦੇ ਹੁੰਦੇ ਆ ਹਾਂਜੀ ਸੋਹਣੇ ਹੁੰਦੇ ਆ ਹਾਂਜੀ ਵਧੀਆ ਹੁੰਦੇ ਨਹੀਂ ਤੁਹਾਡੀ ਤਿਆਰੀ ਦੱਸਦੀ ਆ ਮੈਨੂੰ ਵੀ ਚੰਗਾ ਹੋਊਗਾ ਪ੍ਰੋਗਰਾਮ ਹਾਂ ਭੈਣੇ ਕਿਵੇਂ ਕਿਵੇਂ ਲੱਗਦਾ ਪ੍ਰੋਗਰਾਮ ਕਿਵੇਂ ਹੋਊਗਾ ਮੈਨੂੰ ਹਰ ਸਾਲ ਆਉਣਾ ਪਿਆ ਕਰੂਗਾ ਹੁਣ ਕਰੋ ਜ਼ਰੂਰੀ ਹੁਣ ਫਿਰ ਮੇਰੀ ਗਲਤੀ ਨਹੀਂ ਕਿ ਮੈਂ ਪਰਿਵਾਰ ਨੂੰ ਨਹੀਂ ਲੈ ਕੇ ਆਇਆ ਮੈਂ ਇਕੱਲਾ ਆ ਗਿਆ ਹਾਂਜੀ ਹਾਂਜੀ ਲੈ ਕੇ ਆਉਣਾ ਚਾਹੀਦਾ ਸੀ ਜ਼ਰੂਰ ਲੈ ਕੇ ਆਉਣਾ ਮੈਨੂੰ ਲੱਗਦਾ ਕਿ ਮੈਨੂੰ ਫੈਮਿਲੀ ਲੈ ਕੇ ਆਉਣੀ ਚਾਹੀਦੀ ਸੀ ਹਨਾ ਇੱਥੇ ਚਲੋ ਸਾਰਾ ਤੁਸੀਂ ਮੇਰਾ ਪਰਿਵਾਰ ਹੀ ਆ ਪਰ ਮੈਨੂੰ ਐਂ ਲੱਗਦਾ ਵੀ ਮੈਨੂੰ ਆਪਦੇ ਪਰਿਵਾਰ ਨੂੰ ਲੈ ਕੇ ਆਉਣਾ ਚਾਹੀਦਾ ਸੀ ਹਨਾ ਬਹੁਤ ਵਧੀਆ ਕਰਦੇ ਨੇ ਚਲੋ ਅਗਲੇ ਸਾਲ ਮੈਂ ਲੈ ਕੇ ਆਉਂਗਾ ਠੀਕ ਆ ਜੀ ਠੀਕ ਤੇਰੀ ਨੂੰਹ ਨੂੰ ਲੈ ਕੇ ਆਉਂਗਾ ਠੀਕ ਆ ਜੀ ਠੀਕ ਹਾਂ ਮੈਂ ਹੋਰ ਚੱਲਦੇ ਹਾਂ ਹੋਰ ਪੁੱਛਦੇ ਹਾਂ ਆਜੋ ਅੱਗੇ ਚੱਲਦੇ ਹਾਂ ਬੱਚਿਆਂ ਨੂੰ ਪੁੱਛਦੇ ਹਾਂ ਆਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੈਣ ਜੀ ਆਉਂਦੇ ਹੁੰਦੇ ਆ ਕਿ ਪਹਿਲਾਂ ਵੀ ਪ੍ਰੋਗਰਾਮ ਤੇ ਪਹਿਲੀ ਵਾਰ ਆਏ ਆ ਫਸਟ ਟਾਈਮ ਆਏ ਆ ਜੀ ਪਰ ਸੁਣਿਆ ਹਾਂਜੀ ਦੋ ਤਿੰਨ ਸਾਲ ਤੋਂ ਮੇਰੇ ਹਸਬੰਡ ਆ ਰਹੇ ਨੇ ਲਗਾਤਾਰ ਉਹ ਇੰਨੀ ਤਾਰੀਫ ਕਰਦੇ ਸੀ ਕਿ ਸਾਨੂੰ ਸਪੈਸ਼ਲ ਇਸ ਵਾਰੀ ਅਸੀਂ ਖੁਦ ਆਏ ਆ ਵੀ ਅਸੀਂ ਵੀ ਜਾਣਾ ਵਾ ਇਸ ਪ੍ਰੋਗਰਾਮ ਵੱਡੀ ਗੱਲ ਆ ਬਹੁਤ ਚੰਗਾ ਲੱਗਿਆ ਲਓ ਜੀ ਕੀਰਤਨ ਸ਼ੁਰੂ ਹੋ ਗਿਆ ਬੱਚਿਆਂ ਨੇ ਕੀਰਤਨ ਸ਼ੁਰੂ ਕਰ ਲਿਆ ਪਹਿਲਾਂ ਪ੍ਰੋਗਰਾਮ ਦੇ ਆਰੰਭ ਦੇ ਵਿੱਚ ਕੀਰਤਨ ਕੀਤਾ ਜਾਂਦਾ ਉਸ ਤੋਂ ਬਾਅਦ ਨਾਟਕ ਕੀਤਾ ਜਾਊਗਾ ਨਾਟਕ ਦਿਖਾਏ ਜਾਣਗੇ ਕਿਹੋ ਜਿਹੇ ਹੋਣਗੇ ਇਕੱਠ ਦੱਸਦਾ ਕਿ ਬਹੁਤ ਚੰਗੇ ਹੋਣਗੇ ਪਰ ਆਪਾਂ ਦੇਖਦੇ ਹਾਂ ਕਿਹੋ ਜਿਹੇ ਹੋਣਗੇ ਆ ਜਾਓ ਜਿਵੇਂ ਹੁਣੇ ਮੇਰੀ